ਪੀਰੀਅਡਸ ਇੱਕ ਦਿਨ ਚ ਖਰਾਬ ਨਹੀਂ ਹੁੰਦੇ, ਰਿਪੋਰਟਸ ਦੇ ਵਿੱਚ ਸਿਸਟ ਆ ਜਾਣਾ ਵੀ ਇੱਕ ਦਿਨ ਚ ਨਹੀਂ ਹੁੰਦਾ। ਅੱਜ ਦਵਾਈ ਅਗਲੇ ਮਹੀਨੇ ਫੇਰ ਦਵਾਈ, ਇਦਾਂ ਕਰਕੇ ਸਾਲੋਂ ਸਾਲ ਲੰਘ ਜਾਂਦੇ ਤੇ ਤੁਹਾਡੇ ਪੀਰੀਅਡਸ ਦੀ ਪ੍ਰੋਬਲਮ ਉੱਥੇ ਦੀ ਉੱਥੇ। ਬਹੁਤ ਕੁੜੀਆਂ ਨੂੰ ਪਹਿਲਾਂ ਹੀ ਪਤਾ ਹੁੰਦਾ ਹੈ ਕਿ ਕੋਈ ਨਾ ਕੋਈ ਪ੍ਰੋਬਲਮ ਤਾਂ ਹੈ ਤੇ ਰਿਪੋਰਟਸ ਵੀ ਘਰੇ ਪਈਆਂ ਹੁੰਦੀਆਂ। ਪੀਰੀਅਡਸ 2-2 ਮਹੀਨੇ ਬਾਅਦ ਆ ਰਹੇ ਹੈ, ਤੁਹਾਡਾ ਲਾਈਫਸਟਾਈਲ ਉੱਥੇ ਦੀ ਉੱਥੇ। ਬਦਲਾਵ ਕਰਨਾ ਪੈਂਦਾ ਹੈ। ਜਦੋਂ ਤੁਹਾਡਾ ਲਾਈਫਸਟਾਈਲ ਬਦਲਦਾ ਹੈ, ਤੁਹਾਡੀ ਬੋਡੀ ਆਪਣੇ ਆਪ ਹਾਰਮੋਨ ਰੀਸੈਟ ਕਰਦੀ ਹੈ। ਮੈਂ ਰਜਿਸਟਰਡ ਨਿਊਟ੍ਰੀਸ਼ਨਿਸਟ ਹੈ ਆਸਟ੍ਰੇਲੀਆ 'ਚ। ਜੇ ਤੁਸੀਂ ਵੀ ਪਿਛਲੇ 5, 10, 12 ਸਾਲਾਂ ਤੋਂ ਪੀਸੀਓਐਸ ਤੋਂ ਪਰੇਸ਼ਾਨ ਹੋ, ਪੀਸੀਓਐਸ ਦੀ ਦਵਾਈਆਂ ਤੋਂ ਤੁਸੀਂ ਬਾਹਰ ਆਣਾ ਚਾਹੁੰਦੇ ਹੋ, ਤਾਂ ਆਪਣਾ ਲਾਈਫਸਟਾਈਲ ਚੇਂਜ ਕਰਨ ਲਈ ਕੰਟੈਕਟ